ਅੱਜ ਮਾਸਟਰ ਤਾਰਾ ਸਿੰਘ ਮੈਮੋਰੀਅਲ ਕਾਲਜ ਫਾਰ ਵੂਮੈਨ ਲੁਧਿਆਣਾ ਦੇ ਵਿੱਚ ਬੜੌਦਾ ਯੂਨੀਵਰਸਿਟੀ ਤੋਂ ਮਿਊਜ਼ਿਕ ਡਿਪਾਰਟਮੈਂਟ ਦੀ ਟੀਮ ਆਈ ਹੋਈ ਹੈ ਤੇ ਐਕਸਚੇਂਜ ਪ੍ਰੋਗਰਾਮ ਵਾਸਤੇ ਕਲਚਰਲ ਐਕਸਚੇਂਜ ਪ੍ਰੋਗਰਾਮ ਵਾਸਤੇ ਇਹ ਟੀਮ 2 ਦਿਨਾਂ ਵਾਸਤੇ ਸਾਡੇ ਕੋਲ ਆਈ ਹੈ ਅੱਜ ਦੇ ਸ਼ੁਭ ਮੌਕੇ ਤੇ ਪ੍ਰੋਫੈਸਰ ਨੀਰਾ ਗਰੋਵਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਮਿਊਜ਼ਿਕ ਵੋਕਲ ਡਿਪਾਰਟਮੈਂਟ ਦੇ ਸਾਡੇ ਮੁੱਖ ਮਹਿਮਾਨ ਹਨ ਔਰ ਇਹਨਾਂ ਨੇ ਬੱਚਿਆਂ ਦਾ ਇਹ ਸਾਰਾ ਪ੍ਰੋਗਰਾਮ ਕਲਚਰਲ ਐਕਸਚੇਂਜ ਪ੍ਰੋਗਰਾਮ ਦੇਖਿਆ ਇਸ ਪ੍ਰੋਗਰਾਮ ਵਿੱਚ ਇਹਨਾਂ ਦੇ ਆਉਣ ਨਾਲ ਹੋਰ ਵੀ ਜ਼ਿਆਦਾ ਜਾਨ ਭਰ ਗਈ ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਅੰਦਰ ਮਿਊਜ਼ਿਕ ਡਿਪਾਰਟਮੈਂਟ ਚ ਕਿਸ ਤਰ੍ਹਾਂ ਹੁੰਦਾ ਹੈ ਸਾਰਾ ਬੱਚਿਆਂ ਨੂੰ ਸਮਝਾਇਆ ਗਿਆ ਬੜੌਦਾ ਯੂਨੀਵਰਸਿਟੀ ਦੇ ਜਿਹੜੇ ਵੀ ਸਾਡੇ ਕੋਲ ਆਰਟਿਸਟ ਆਏ ਸਨ ਉਨ੍ਹਾਂ ਨੇ ਇਹੋ ਜਿਹੇ ਪ੍ਰੋਗਰਾਮ ਨੂੰ ਰੰਗਾਰੰਗ ਬਣਾ ਦਿੱਤਾ ਇਹੋ ਜਿਹਾ ਮਿਊਜ਼ਿਕ ਵਜਾਏ ਮਿਊਜ਼ਿਕ ਦੇ ਹਿਸਾਬ ਨਾਲ ਬੱਚਿਆਂ ਨੂੰ ਇੰਸਟਰੂਮੈਂਟਸ ਵਜਾ ਕੇ ਦੱਸੇ ਜਿਹੜਾ ਕਿ ਸਾਨੂੰ ਵੀ ਅਜੇ ਤੱਕ ਕੁਝ ਉਸ ਬਾਰੇ ਇੰਨੀ ਜਾਣਕਾਰੀ ਨਹੀਂ ਸੀ ਤੇ ਮੈਂ ਇਹ ਸੋਚ ਰਹੀ ਸੀ ਅੱਜ ਦੇ ਮੌਕੇ ਤੇ ਕਿ ਥੋੜੀ ਜੀ ਸਾਨੂੰ ਵੀ ਮਿਊਜ਼ਿਕ ਦੀ ਸਿੱਖਿਆ ਲੈਣੀ ਚਾਹੀਦੀ ਹੈ ਕਿਉਂਕਿ ਮਿਊਜ਼ਿਕ ਸੁਣਨ ਨਾਲ ਹੀ ਸਾਡੀ ਜਿਹੜੀ ਬ੍ਰੇਨ ਦੀ ਐਨਰਜੀ ਹੈ ਮੈਂਟਲ ਫਟੀਗ ਹੈ ਉਹ ਸਾਡੀ ਕਾਫੀ ਘਟਦੀ ਹੈ ਔਰ ਮਿਊਜ਼ਿਕ ਸਾਡੀ ਆਤਮਾ ਦੇ ਵਿੱਚ ਇੱਕ ਰੂਹ ਪ੍ਰਦਾਨ ਕਰ ਦਿੰਦਾ ਹੈ ਥੈਂਕ ਯੂ